की हाल जी सारिया का। पहला तो सारे पीर भैणां मतावां बजुर्गां नूं सत श्री अकाल जी। वाहिगुरु जी का खालसा, वाहिगुरु जी की फतेह। अज का सफर अपना रतनगढ़ जां फिर रतनगढ़ तो थोड़ा जिहा अगे जाके रुकांगे। फिलहाल रतनगढ़ दी बनाया प्रोग्राम, क्योंकि उत्थे एक बाकब बंदे अपने का ढाबा आया, तो जे दिल किया तो फिर थोड़ी जी वाट कढ भी देवांगे, क्योंकि सफ़र भी नबेड़ना जरूरी आ। क्योंकि आपां तख्त श्री हजूर साहब जिन्ना छेती उसे पहुँचने की कोशिश करांगे, क्योंकि ग्राह दे विच हुण गुरु घर भी नहीं आने ते दर्शन भी नहीं होने है गुरु घर के। हुण शायद कहिंदे भीलवाड़ा आऊगे, बाकी देखते हैं। सफ़र पहला आ, नवा आ, सोच गर्मी बहुत ज़्यादा आ। इत्थे सोचा सी भी सवेर नू सफ़र जिन्ना निकले कटिया करांगे, पर जदों देखिया इत्थे नेरा ही बहुत है, एक रोड सुन्ने आ। सोचा भी 4 बजे निकलूँगा, फिर 3 बजे उठाया ही, उठी दा भगे भी 3 बजे ही है, तो 4 बजे देखा नेरा वा। हौली हौली 5 बजे आए, हुण 5 तो भी टाइम उपर हो गया, तो हाले भी अपन 10 मिनट लग जाने हैं 15। तो बाकी आ जाओ, जो सफर से जानकारी हुई तुहाडे नाल सांझी करदे जावांगे। आओ मिलते हैं फिर हुण राजस्थान दीआं सड़कां ते। घोड़ा अपना वो पिछे खड़ा आ, घोड़ा रेडी आ, भजाउने आ इहनूं अज पे। आ जाओ जी, इदां दा हो गया दिन जिहा थोड़ा चढ़ गया, तो हुण आपां पा लिया घोड़ा राजस्थान दीआं सड़कां ते। लो जी, भजा लिया घोड़ा आपां राजस्थान दीआं सड़कां ते। आया जी झाका वाका इधर। गल इदा जी, मगर तुहानू अपने पंप का दिखता ही होना है। पंप ते रुकण का अपना कारण हुंदा है सिर्फ पानी भरना, लोग तेल भरा दे ते आपां चाहीदा पंप ते पानी भरना। क्योंकि राजस्थान दे विच सफर करते समय सब तो जिहड़ी ध्यान विच रखण वाली गल ते जरूरी गल आ, वह है पानी। पानी नहीं तुहाडे कोल मुक्कना चाहीदा, पानी जमा ही रहना चाहीदा 2 लीटर घट्टो घट्ट तुहाडे कोल। इस करके आपां 3.5 लीटर भर लिया आ, तो गह पंप फे आ जाना, आप फे भर लवेंगे। यही जरूरी जानकारी जेडे साइकलिस्ट आ नवे आ, खास करके पुराने तो सारी नॉलेज ही आ, आपां भी इन्नी है नहीं सी, हुणे ही समझ आउण लगी आ। पानी बहुत जरूरी आ, खास करके राजस्थान दे विच। ते आओ वधदे आ फिर सफर वल। दालां दी खेती मीह दे आसरे ही है जी, बस पानी दा कोई स्रोत है नहीं गा इस एरिए। बाकी अगे जाके पता नहीं, क्योंकि सफर भी अपना पहला आया ते नवा आया। देख लो जी। हाँ जी, आप आ गए हैं जिहड़े ढाबे ते रात रुके सी उत्थों 20 किलोमीटर अगे, ते मैं कहा चाह हो जाए, हाँ चाह पीने आ, नाल खाने बिस्कुटां दा पैकेट। एक अपने को मुक्के सी ORS, 5 पैकेट आपां ओह लै लए ORS दे, ते चाह पी के ते वधदे आ अगले सफर वल। आ अपना घोड़ा, मैं कहा 10 मिनट ये भी रेस्ट कर लवे घोड़िया। आया जी नरमा, जेड़े दा जिमीदार दा वधिया सरदा आ, उन्हें तो सिस्टम जिहा कीता फैट।
ਇਹ 100 ਦੇ ਵਿੱਚੋਂ ਮਸੀ 5-7% ਹੀ ਆ ਬੰਦੇ ਇੱਦਾਂ ਦੇ ਜਿਹਨਾਂ ਦਾ ਸਿਸਟਮ ਆ। ਅਤੇ ਢਾਬਿਆਂ 'ਤੇ ਵੀ ਤਕਰੀਬਨ ਪਾਣੀ ਇੱਦਾਂ ਹੀ ਛਿੜਕਦੇ ਆ, ਕਿਉਂਕਿ ਪਾਣੀ ਦੀ ਇੱਥੇ ਘਾਟ ਆ ਅਤੇ ਪਾਣੀ ਨੂੰ ਇਹ ਮਾੜਾ ਵੀ ਖਰਾਬ ਨਹੀਂ ਹੋਣ ਦਿੰਦੇ। ਇੱਦਾਂ ਜੀ ਇੱਥੇ ਨਰਮੇ ਨੂੰ ਪਾਣੀ ਲਾਇਆ ਜਾਂਦਾ ਆ। ਆ ਜੂਮ ਕਰਕੇ ਮੈਂ ਕਿਹਾ ਦਿਖਾਲ ਦਿੰਦੇ ਹਾਂ, ਜੀ ਕਰਦਾ ਸੈਰ ਥੱਲੇ ਦੇ ਦੇਵਾਂ, ਇੰਨੀ ਗਰਮੀ ਲੱਗਣ ਡਈ ਆ, ਆਹ ਥੋੜ੍ਹਾ ਗਰਮ ਸਰਦ ਹੋ ਜਾਣਾ। ਚਲੋ ਵੱਧਦੇ ਹਾਂ ਸਫ਼ਰ ਵੱਲ ਨੂੰ, ਪਾਣੀ ਦੇਖ ਕੇ ਤਾਂ ਰੁਕਣ ਨੂੰ ਦਿਲ ਕਰੀ ਜਾਂਦਾ। ਨਿਆਣੇ ਮਿਲੇ ਹੈਗੇ ਮੁੰਨਿਆਣਾ, ਇਹਨਾਂ 'ਚੋਂ ਇੱਕ ਕਹਿੰਦਾ ਘੋੜੇ ਦਾ ਗੇੜਾ ਲੈਣਾ, ਮੈਂ ਕਿਹਾ ਯਾਰ ਲੈ ਲਾ, ਅਗਰ ਗਿਰਿਆ ਤਾਂ ਨਾ ਮਾਰੂੰਗਾ ਬਹੁਤ, ਬਸ ਬਸ ਬਸ। ਆਇਆ ਆਇਆ ਜੇ ਡੈ ਪਿਆ ਨਾ ਕੁੱਟਣਾ ਬਹੁਤ। ਨਿਆਣੇ ਦਾ ਯਾਰ ਮਗਰੇ ਹੀ ਪੈ ਗਏ ਹੁਣ, ਆ ਕਹਿੰਦਾ ਮੈਂ ਵੀ ਲੈਣਾ ਝੂਟਾ, ਇਹ ਆਖਰੀ ਦੇਣਾ ਇਹਨੂੰ, ਹੋਰ ਨਹੀਂ ਹੁਣ ਕਿਸੇ ਨੂੰ ਝੂਟਾ ਦੇਣਾ। ਆਇਆ ਆਇਆ ਹੌਲੀ ਆ ਹੌਲੀ ਦੇਣੀ ਕੁੱਟੀ ਬ੍ਰੇਕਾਂ, ਕੈਸਾ ਲਗਾ ਹੈ? ਧੀਰੇ ਦੇ ਉਤਰਨਾ ਹੈ, ਬੜੀਆ ਲਗਾ। ਲਓ ਜੀ ਆਪਾਂ ਸਰਦਾਰ ਸ਼ਹਿਰ ਕਰੋਸ ਕਰਕੇ ਚੌਂਕ ਤੋਂ 5 ਕਿਲੋਮੀਟਰ ਅੱਗੇ ਇੱਕ ਢਾਬੇ 'ਤੇ ਰੁਕੇ ਹਾਂ, ਢਾਬੇ 'ਤੇ ਰੁਕੇ ਹਾਂ ਰੋਟੀ ਪਾਣੀ ਖਾਣ ਨੂੰ, ਅਤੇ 3 ਕੁ ਵਜੇ ਤੱਕ ਜਾਂ 4 ਵਜੇ ਤੱਕ ਕਰਾਂਗੇ ਹੁਣ ਰੈਸਟ, ਅਤੇ ਫਿਰ ਵਧਾਂਗੇ ਅਗਲੇ ਸਫ਼ਰ ਨੂੰ, ਕਿਉਂਕਿ ਭੁੱਖ ਲੱਗੀ ਸੀ, ਐਨਰਜੀ ਖਤਮ ਹੋਈ ਉਸਦੀ, ਐਨਰਜੀ ਆਪਾਂ ਲੋਡ ਕਰ ਲਈ, ਫਿਰ ਵੱਧਦੇ ਹਾਂ ਸਫ਼ਰ ਨੂੰ। ਲਓ ਜੀ ਰੋਟੀ ਆਪਣੀ ਆ ਗਈ ਆ, ਆਹ ਗੱਲ ਵਧੀਆ ਤਾਂ ਰੋਟੀ ਤਵੇ ਵਾਲੀ ਮਿਲ ਜਾਂਦੀ ਆ, ਨਜ਼ਾਰਾ ਬੰਨ ਤਵੇ ਵਾਲੀ, ਦੂਜੀ ਯਾਰ ਖਾ ਕੇ ਕੰਮ ਸੈੱਟ ਜਿਹਾ ਨਹੀਂ ਰਹਿੰਦਾ ਹੈਗਾ, ਉਹ ਨਾਲੇ 2 ਦਿਨ ਹੀ ਸਵਾਦ ਲੱਗਦੀ ਆ। ਚਲੋ ਖਾ ਕੇ ਰੋਟੀ ਅਤੇ ਕਰਦੇ ਰੈਸਟ, ਰੈਸਟ ਤੋਂ ਬਾਅਦ ਫਿਰ ਕੂੜਾ ਦੜਾਉਂਦੇ ਹਾਂ ਰਾਜਸਥਾਨ ਦੀਆਂ ਸੜਕਾਂ 'ਤੇ। ਲਓ ਜੀ ਤਿਆਰੀ ਤਿਊਰੀ ਖਿੱਚੀ ਸੀਗੀ, ਮੈਂ ਕਿਹਾ ਸਫ਼ਰ ਵੱਲ ਵੱਧਦੇ ਹਾਂ, ਹਲੇ ਮੁੜਿਆ ਜੀ ਸਾਈਕਲ, ਨਾਲੇ ਮੀਂਹ ਆ ਗਿਆ ਹੁਣ ਦੁਆਰ ਤੋਂ ਅੰਦਰ ਕੀਤਾ, ਪਹਿਲਾਂ ਇੱਧਰ ਖੜਾ ਸੀਗਾ ਘੋੜਾ ਆਪਣਾ, ਹੁਣ ਇੱਧਰ ਸੈੱਡ ਥੱਲੇ ਕਰ ਲਿਆ ਆ। ਮੀਂਹ ਪੈਂਦਾ ਦਿਸਦਾ ਹੋਣਾ ਤੁਹਾਨੂੰ ਸਕਰੀਨ 'ਤੇ, ਇਸ ਕਰਕੇ ਹੁਣ ਰੁਕਣਾ ਪਿਆ, ਦੇਖਦੇ ਹਾਂ ਜੇ ਥੱਲ ਗਿਆ ਤਾਂ ਫਿਰ ਸਫ਼ਰ ਵੱਲ ਵੱਧਦੇ ਹਾਂ, ਨਹੀਂ ਤਾਂ ਦੇਖਦੇ ਕੀ ਪ੍ਰੋਗਰਾਮ ਬਣਦਾ। ਬਾਕੀ ਦਿੰਦੇ ਫਿਰ ਜਾਣਕਾਰੀ ਤੁਹਾਨੂੰ ਥੋੜ੍ਹੇ ਸਮੇਂ ਤੱਕ, ਮੀਂਹ ਦਾ ਦੇਖੀਏ ਗੇੜੇ ਗੇੜ ਕੀ ਬਣਦਾ ਆ। ਸਫ਼ਰ ਦਾ ਮੀਂਹ ਵਿੱਚ ਕਰਨ ਦਾ ਬਹੁਤ ਸਵਾਦ ਆਉਣਾ ਸੀ, ਨਜ਼ਾਰਾ ਪੂਰਾ ਵੱਜਣਾ ਸੀਗਾ, ਪਰ ਆਪਣੇ ਆਹ ਬੈਗ ਇਹ ਵੀ ਵਾਟਰ ਪਰੂਫ ਨਹੀਂ, ਆਹ ਜਿਹੜੇ ਆਪਣੇ ਬੈਗ ਆ ਵਾਟਰ ਪਰੂਫ ਨਹੀਂ ਹੈਗੇ, ਇਸ ਕਰਕੇ ਜੇ ਮੀਂਹ 'ਚ ਤੁਰੇ ਤਾਂ ਆਪਣਾ ਸਮਾਨ ਸਾਰਾ ਗਿੱਲਾ ਹੋ ਜਾਣਾ ਆ, ਇਸ ਕਰਕੇ ਵੇਟ ਕਰਨੀ ਪੈਣੀ ਆਪਾਂ ਨੂੰ ਥੋੜ੍ਹਾ ਸਮਾਂ ਹੁਣ, ਬਾਕੀ ਜੋ ਮਾਲਕ ਨੂੰ ਮਨਜ਼ੂਰ। ਲਓ ਜੀ ਮੀਂਹ ਦਾ ਗਿਆ ਠੱਲ, ਹੁਣ ਭਜਾਉਂਦੇ ਹਾਂ ਘੋੜਾ ਰਾਜਸਥਾਨ ਦੀਆਂ ਸੜਕਾਂ 'ਤੇ, ਅਤੇ ਠੰਡਾ ਹੋ ਗਿਆ ਸਵਾਦ ਵੀ ਬਹੁਤ ਆਇਆ। ਲਓ ਜੀ ਭਾਦੋਂ ਦਾ ਸ਼ਰਾਟਾ, ਬੰਨੇ ਨਾਲ ਬੰਨਾ ਛੱਡ ਦਿੰਦਾ, ਇੱਥੇ ਹੋਟਲ ਨਾਲ ਹੋਟਲ ਛੱਡ ਦਿੱਤਾ ਜੀ, ਇੱਧਰ ਮੀਂਹ ਹੈਗਾ ਆ, ਆਹ ਸਾਰਾ ਸੁੱਕਾ ਆ। ਚੱਲ ਵਧੀਆ ਆਪਾਂ ਨੂੰ ਸੁੱਕਾ ਸਹੀ ਆ, ਉੱਦਾਂ ਆਪਣਾ ਕਰਕੇ ਸਮਾਨ ਆਪਣਾ ਜ਼ਿਆਦਾ ਡਿਜੀਟਲ ਨਹੀਂ ਹੈਗਾ, ਦੇਸੀ ਆ, ਵੀ ਗਿੱਲਾ ਹੁਣ ਬਚ ਜਾਊਗਾ। ਆ ਜਾਓ ਹੁਣ ਭਜਾਉਂਦੇ ਹਾਂ ਘੋੜਾ।
ਜੀ ਐਂਟਰ ਹੋ ਗਏ ਆਪਾਂ ਰਤਨਗੜ੍ਹ ਸ਼ਹਿਰ ਦੀ ਹੱਦ ਵਿੱਚ ਟੋਲ ਪਲਾਜ਼ਾ ਆ ਗਿਆ ਆ ਅਤੇ ਆਪਣੇ ਘੋੜੇ ਦਾ ਕੋਈ ਟੋਲ ਨਹੀਂ ਲੱਗਣਾ ਅਤੇ ਨੰਗੂਆ ਵੀ VIP ਪਲਾਜ਼ੇ ਟੂਲ ਪਲਾਜ਼ੇ ਵੱਲ ਦੀ ਪੂਰੇ ਫੇ ਲੱਛਣ ਕਰਦਾ ਹੁੰਦਾ ਐਲਤਾਂ ਵਾਲੇ ਜਦੋਂ VIP ਵੱਲ ਦੀ ਇਹ ਲੰਘਦਾ ਹੁੰਦਾ ਪੂਰਾ ਚਾਮ ਲਿਆ ਹੁੰਦਾ ਆ ਠੀਕ ਹੈ ਜੀ ਮਿਲਦੇ ਹੁਣ ਥੋੜ੍ਹਾ ਸਫ਼ਰ ਕੱਢ ਕੇ ਅੱਗੇ ਜਾ ਕੇ ਲਓ ਜੀ ਟੂਲ ਪਲਾਜ਼ਾ ਲੰਘ ਕੇ ਆਪਾਂ ਢਾਬਾ ਆ ਗਿਆ ਅੱਧੇ ਕਿਲੋਮੀਟਰ 'ਤੇ ਰੁਕ ਗਏ ਉੱਥੇ ਆਪਣਾ ਟਾਈਮ ਹੋ ਗਿਆ ਸੀ ਹੁਣ ਮਸਾਲਾ ਖਾਣ ਦਾ ਦੁੱਧ ਪੀਣ ਦਾ ਐਨਰਜੀ ਗਈ ਮੌਕਾ ਐਨਰਜੀ ਕਰੀਏ ਸਟੋਰ ਫਿਰ ਵੱਧਦੇ ਹਾਂ ਅਗਲੇ ਸਫ਼ਰ ਵੱਲ ਘੂੜਾ ਆਪਾਂ ਉਹ ਲਾਤਾ ਸਾਈਡ 'ਤੇ ਮੈਂ ਕਿਹਾ ਸਾਹ ਲੈ ਲਵੇ ਵੀ ਫੇਰ ਦੀਆਂ ਖਿੱਚਦੇ ਹਾਂ ਲਗਾਮਾਂ ਹਾਂ ਆਪਣਾ ਮਸਾਲਾ ਅਤੇ ਆਹ ਦੁੱਧ ਆ ਗਿਆ ਹੁਣ ਬੂਸਟਰ ਐਨਰਜੀ ਕਿਹੜੀ ਇੰਗਲਿਸ਼ ਵਿੱਚ ਕਿੱਦਾਂ ਕਹਿੰਦੇ ਹੁੰਦੇ ਆ ਉਹ ਕੰਮ ਕਰਨ ਲੱਗੇ ਆਪਾਂ ਲਓ ਜੀ ਮਸਾਲਾ ਆਪਾਂ ਸਟੋਰ ਕਰ ਲਿਆ ਆ ਹੁਣ ਕੱਢਦੇ ਹਾਂ 10 ਜਾਂ 15 ਕਿਲੋਮੀਟਰ ਦਾ ਬੱਸ ਸਫ਼ਰ 10-15 ਕਿਲੋਮੀਟਰ ਦਾ ਸਫ਼ਰ ਕੱਢ ਕੇ ਫਿਰ ਆਪਾਂ ਸਟੇ ਕਰ ਲੈਣੀ ਆ ਯਾਨੀ ਕਿ ਰਾਤ ਰੁਕਣ ਦਾ ਟਿਕਾਣਾ ਦੇਖਾਂਗੇ ਕਿੱਥੇ ਕਰਦੇ ਹਾਂ ਬਾਕੀ ਦੇਖਦੇ ਹਾਂ ਕਿੱਥੇ ਸੈਟਿੰਗ ਆਉਂਦੀ ਕਿੱਦਾਂ ਦੇ ਢਾਬੇ 'ਤੇ ਹੋਇਆ ਬੰਦ ਹਾਂਜੀ ਆਪਾਂ ਜੀ ਪਹੁੰਚ ਗਏ ਹਾਂ ਰਤਨਗੜ੍ਹ ਤੋਂ 10 ਕਿਲੋਮੀਟਰ ਪਿੱਛੇ ਹਾਂ ਜਾਣੀ ਇੱਕ ਢਾਬੇ 'ਤੇ ਰੁਕ ਗਏ ਹਾਂ ਟਾਈਮ ਹੋ ਗਿਆ ਸੀ 6:45 ਦਾ ਅਤੇ ਹਨੇਰਾ ਹੋ ਜਾਣਾ ਸੀ ਮੂਹਰੇ ਜਾਣਕਾਰੀ ਆਪਾਂ ਨੂੰ ਇੰਨੀ ਹੈ ਨਹੀਂ ਵੀ ਮੂਹਰੇ ਢਾਬਾ ਆਉਣਾ ਸੀ ਜਾਂ ਨਹੀਂ ਇਸ ਕਰਕੇ ਇੱਥੇ ਢਾਬਾ ਦੇਖਿਆ ਅਤੇ ਵੀਰ ਹੋਣਾਂ ਨਾਲ ਕੀਤੀ ਗੱਲ ਵੀ ਰਾਤ ਰੁਕਣਾ ਅਤੇ ਵੀਰ ਹੋਣੀ ਕਹਿੰਦੇ ਕੋਈ ਚੱਕਰ ਨਹੀਂ ਰੁਕ ਲਓ ਰਾਤ ਅਤੇ ਰਾਤ ਰੁਕਾਂਗੇ ਇੱਥੇ ਅਤੇ ਬਾਕੀ ਸਵੇਰ ਵਾਲਾ ਪ੍ਰੋਸੀਜਰ ਆਪਾਂ ਸਵੇਰ ਨੂੰ ਹੀ ਦੱਸਾਂਗੇ ਅਤੇ ਹੁਣ ਆਪਾਂ ਨਹਾ ਧੋ ਕੇ ਘੋੜੇ ਤੋਂ ਵੀ ਲਾਈਏ ਸਮਾਨ ਅਤੇ ਨਹਾ ਕੇ ਫਰੈਸ਼ ਜਿਹਾ ਹੋ ਕੇ ਰੋਟੀ ਪਾਣੀ ਖਾਂਦੇ ਹਾਂ ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਜੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਇੱਕ ਉਹ ਕੀ ਸਬਸਕ੍ਰਾਈਬ ਆ ਅਤੇ ਘੰਟੀ ਵਾਲਾ ਬਟਨ ਜ਼ਰਾ ਜ਼ੋਰ ਨਾ ਦੱਬ ਦਿਓ ਬਾਕੀ ਮਿਲਦੇ ਹਾਂ ਸਵੇਰ ਨੂੰ ਠੀਕ ਹੈ ਜੀ ਸਾਰੇ ਭੈਣ ਭਰਾਵਾਂ ਨੂੰ ਵੀਰਾਂ ਨੂੰ ਮਾਤਾਵਾਂ ਨੂੰ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ